ਜੰਡਿਆਲਾ ਗੁਰੂ ਦੇ ਪਿੰਡ ਵਡਾਲਾ ਜੋਲ ਤੋਂ ਕੈਨੇਡਾ ਗਏ ਪੰਜਾਬੀ ਨੌਜਵਾਨ ਗੁਰਪ੍ਰੀਤ ਸਿੰਘ, ਜੋ ਕਿ ਕੈਨੇਡਾ ਵਿੱਚ ਸਟੱਡੀ ਬੇਸ 'ਤੇ 3 ਸਾਲ ਤੋਂ ਕੈਨੇਡਾ ਹੀ ਰਹਿ ਰਿਹਾ ਸੀ। ਉੱਥੇ ਜਾ ਕੇ ਉਸਨੂੰ ਵਰਕ ਪਰਮਿਟ ਮਿਲਣ 'ਤੇ ਉਸਨੇ ਟਰਾਲਾ ਚਲਾਉਣਾ ਸ਼ੁਰੂ ਕਰ ਦਿੱਤਾ ਅਤੇ 10 ਜਨਵਰੀ ਨੂੰ ਉਸਦੇ ਜਨਮਦਿਨ ਵੇਲੇ ਉਸਦੇ ਘਰ ਮਾਤਮ ਛਾ ਗਿਆ। ਜਦੋਂ ਉਸਦੀ ਮੌਤ ਦੀ ਖਬਰ ਆਈ, ਉਸਨੇ ਕੈਨੇਡਾ ਜਾਣ ਲਈ ਆਪਣੀ ਸਾਰੀ ਜ਼ਮੀਨ ਵੀ ਗਹਿਣੇ ਰੱਖੀ ਹੋਈ ਸੀ। ਜਦੋਂ ਰੋਜ਼ ਦੀ ਤਰ੍ਹਾਂ ਆਪਣੇ ਕੰਮ 'ਤੇ ਟਰਾਲਾ ਲੈ ਕੇ ਜਾ ਰਿਹਾ ਸੀ ਤਾਂ ਟਰਾਲੇ ਦੀ ਜ਼ਬਰਦਸਤ ਟੱਕਰ ਹੋਈ, ਜਿਸ ਵਿੱਚ ਕਿ ਗੁਰਪ੍ਰੀਤ ਸਿੰਘ ਦੀ ਮੌਤ ਹੋ ਗਈ। ਅਤੇ ਹੁਣ ਗੁਰਪ੍ਰੀਤ ਸਿੰਘ ਆਪਣੇ ਪਿੱਛੇ ਬੁੱਢਾ ਦਾਦਾ ਦਾਦੀ ਅਤੇ ਮਾਤਾ ਅਤੇ ਇੱਕ ਛੋਟੀ ਭੈਣ ਅਤੇ ਭਰਾ ਨੂੰ ਛੱਡ ਗਿਆ ਹੈ। ਉਸਦੀ ਮੌਤ ਤੋਂ ਬਾਅਦ ਪਿੰਡ ਵਿੱਚ ਮਾਤਮ ਦਾ ਮਾਹੌਲ ਛਾਇਆ ਹੋਇਆ ਹੈ। ਗੁਰਪ੍ਰੀਤ ਸਿੰਘ ਦੀ ਮਾਤਾ ਨੇ ਪੰਜਾਬ ਸਰਕਾਰ ਅੱਗੇ ਗੁਹਾਰ ਲਾਈ ਹੈ ਕਿ ਉਸਦੇ ਬੱਚੇ ਦੀ ਲਾਸ਼ ਬਾਹਰੋਂ ਮੰਗਵਾ ਦਿੱਤੀ ਜਾਵੇ ਤਾਂ ਜੋ ਉਹ ਇੱਥੇ ਉਸਦਾ ਸੰਸਕਾਰ ਕਰ ਸਕਣ। ਕੱਲ ਜਨਮਦਿਨ ਕੱਲ 24 ਸਾਲ 5ਵਾਂ ਲੱਗਿਆ ਇਹਨੂੰ। ਕਿੰਨੀ ਕੁ ਦੇਰ ਤੀਕਰ ਮਤਲਬ ਕਿੰਨੀ ਦੇਰ ਹੋ ਗਈ ਉਹਨਾਂ ਨੂੰ? 3 ਸਾਲ ਤੋਂ 4-5 ਸਾਲ ਲੱਗ ਗਏ ਜੀ ਉਹਨੂੰ। ਮੈਰਿਜ ਹੋਈ ਸੀ ਉਹਨਾਂ ਦੀ? ਨਹੀਂ ਜੀ, ਇਹ ਮੈਨੂੰ ਅਨਮੈਰਿਡ ਸੀ। ਕਿਵੇਂ ਪਤਾ ਲੱਗਾ ਤੁਹਾਨੂੰ ਜੀ? ਪਤਾ ਹੀ ਫੋਨ ਆਇਆ ਮੈਨੂੰ ਬਾਹਰੋਂ ਵੀ ਤੁਹਾਡੇ ਪਿੰਡ ਦਾ ਮੁੰਡਾ ਕੋਈ ਉਹਦੇ ਨਾਲ ਉਹਦਾ ਟਰਾਲਾ ਵੱਜ ਗਿਆ ਵਾ। ਫਿਰ ਉਹਨਾਂ ਨੂੰ ਮੈਂ ਨਾਲ ਪੁੱਛਿਆ, ਮੈਂ ਤਾਂ ਸਾਡਾ ਬੰਦਾ ਗੁਰੂ। ਜੰਡਿਆਲਾ ਗੁਰੂ ਤੋਂ ਕਵਲਜੀਤ ਸਿੰਘ, ਜੀਵੇ ਪੰਜਾਬ ਟੀਵੀ।